ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ ਆਏ ਹਾਂ ਜੀ। ਹਰਪ੍ਰੀਤ ਨੂੰ ਇੱਕ ਪ੍ਰੋਡਕਟ ਦੇ ਕੇ ਗਈ ਸੀ ਪਹਿਲਾਂ, ਕੁਝ ਮਹੀਨੇ ਪਹਿਲਾਂ, ਅਤੇ ਆਪਾਂ ਉਹਨਾਂ ਦੇ ਜਵਾਨੀ ਸੁਣਦੇ ਆਪਾਂ ਵੀ ਕੀ ਰਿਜ਼ਲਟ ਆਇਆ, ਉਹਨਾਂ ਨੂੰ ਕੀ ਪ੍ਰੋਬਲਮਾਂ ਸੀਗੀਆਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਪ੍ਰੀਤ ਸਿੰਘ, ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਹੈ ਜੀ। ਮੈਨੂੰ ਬਚਪਨ ਤੋਂ ਹੀ ਰੇਸ਼ੇ ਦੀ ਪ੍ਰੋਬਲਮ ਸੀਗੀ, ਐਲਰਜੀ ਟਾਈਪ ਜਿਹਨੂੰ ਰੇਸ਼ਾ ਕਹਿ ਦਿੰਦੇ ਆ। ਅਤੇ ਜਦੋਂ ਸਵੇਰੇ ਮੈਂ ਉੱਠਦਾ ਸੀਗਾ ਤਾਂ ਛਿੱਕਾਂ ਦੀ ਮੈਨੂੰ ਲਗਾਤਾਰ ਪ੍ਰੋਬਲਮ ਸੀਗੀ। ਇੱਕ ਵਾਰ ਜਦੋਂ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਤਾਂ ਲਗਾਤਾਰ ਆਉਂਦੀਆਂ ਰਹਿੰਦੀਆਂ ਸੀ, ਅਤੇ ਇਹਦੇ ਨਾਲ ਹੀ ਮੇਰਾ ਨੱਕ ਵੀ ਵਗਦਾ ਰਹਿੰਦਾ ਸੀ ਅਤੇ ਗਲੇ 'ਚ ਵੀ ਰੇਸ਼ੇ ਦੀ ਪ੍ਰੋਬਲਮ ਸੀਗੀ। ਤਾਂ ਮੈਨੂੰ ਇਹ ਵੀਰ ਬਲਰਾਜ ਸਿੰਘ ਅੱਜ ਤੋਂ 3 ਮਹੀਨੇ ਪਹਿਲਾਂ ਮਿਲੇ ਸੀ। ਇਹਨਾਂ ਨੇ ਮੈਨੂੰ ਇਹ ਰੈਨਾਟਸ ਨੋਵਾ ਕੈਪਸੂਲ ਵਰਤਣ ਲਈ ਦਿੱਤੇ ਸੀ। ਤਾਂ ਮੈਂ ਇਹਨਾਂ ਤੋਂ 3 ਡੱਬੀਆਂ ਲਈਆਂ ਸੀ ਇਹ, ਜਿਹਦੇ ਵਿੱਚੋਂ 1.5 ਡੱਬੀ ਮੇਰੇ ਮਾਤਾ ਜੀ ਨੇ, ਉਹਨਾਂ ਨੇ ਗੋਡਿਆਂ ਦੀ ਪ੍ਰੋਬਲਮ ਤੋਂ ਖਾਧੀ ਅਤੇ 1.5 ਡੱਬੀ ਮੈਂ ਖਾਧੀ ਸੀ। ਤਾਂ 1.5 ਡੱਬੀ ਲੈਣ ਤੋਂ ਬਾਅਦ ਮੈਨੂੰ ਖੁਦ ਨੂੰ ਫੀਲ ਹੋ ਰਿਹਾ, ਮੈਨੂੰ ਵਧੀਆ ਰਿਜ਼ਲਟ ਮਿਲਿਆ ਇਸ ਚੀਜ਼ ਦਾ। ਮੇਰਾ ਨੱਕ ਵੀ ਹੁਣ ਬਿਲਕੁਲ ਸੁੱਕਾ ਰਹਿੰਦਾ ਅਤੇ ਗਲੇ 'ਚ ਜਿਹੜੀ ਰੇਸ਼ੇ ਦੀ ਪ੍ਰੋਬਲਮ ਸੀ ਉਹ ਵੀ ਬਿਲਕੁਲ ਖਤਮ ਹੋ ਗਈ ਹੈ। ਤਾਂ ਕਿੰਨੇ ਚਿਰ ਬਾਅਦ ਤੁਹਾਨੂੰ ਰਿਜ਼ਲਟ ਆਉਣ ਲੱਗ ਗਏ ਸੀ? ਮੈਨੂੰ ਜਦੋਂ ਖਾ ਰਿਹਾ ਸੀ ਉਦੋਂ ਮੈਨੂੰ ਖੁਦ ਨੂੰ ਜ਼ਿਆਦਾ ਫੀਲ ਨਹੀਂ ਹੋ ਰਿਹਾ ਸੀ, ਮੈਨੂੰ ਰਿਜ਼ਲਟ ਮਿਲ ਰਿਹਾ। ਪਰ ਹੁਣ ਮੈਨੂੰ ਖਾਧੇ ਨੂੰ ਲਗਭਗ 1.5 ਮਹੀਨੇ ਤੋਂ ਉੱਪਰ ਹੋ ਚੁੱਕਿਆ। ਹੁਣ ਮੈਨੂੰ ਵਾਕਈ ਇਸ ਚੀਜ਼ ਦਾ ਰਿਜ਼ਲਟ ਮਿਲਿਆ ਵੀ ਹਾਂ, ਮੈਨੂੰ ਖੁਦ ਨੂੰ ਪਤਾ ਲੱਗ ਰਿਹਾ ਵੀ ਮੇਰਾ ਨੱਕ ਵੀ ਬਿਲਕੁਲ ਪਹਿਲਾਂ ਵਾਲੀ ਕੋਈ ਪ੍ਰੋਬਲਮ ਨਹੀਂ, ਛਿੱਕਾਂ ਬਿਲਕੁਲ ਬੰਦ ਹੈ ਜੀ ਹੁਣ। ਛਿੱਕਾਂ ਬੰਦ? ਹਾਂ, ਜਿਵੇਂ ਹੁਣ ਸਿਆਲ ਦੀ ਰੁੱਤ ਸੀਗੀ, ਸਿਆਲ 'ਚ ਸਭ ਤੋਂ ਵੱਧ ਰੇਸ਼ੇ ਦੀ ਪ੍ਰੋਬਲਮ ਹੁੰਦੀ ਹੈ। ਕੋਈ ਵੀ ਜਿਹੜਾ ਰੇਸ਼ੇ ਦਾ ਮਰੀਜ਼ ਹੁੰਦਾ ਤਾਂ ਉਹਨੂੰ ਸਿਆਲ 'ਚ ਹੀ ਸਭ ਤੋਂ ਜ਼ਿਆਦਾ ਰੇਸ਼ੇ ਦੀ ਪ੍ਰੋਬਲਮ ਹੁੰਦੀ ਹੈ। ਹੁਣ ਪੂਰਾ ਸਿਆਲ ਲਗਭਗ ਹੁਣ ਫਰਵਰੀ ਮਹੀਨਾ ਸ਼ੁਰੂ ਹੋ ਚੁੱਕਿਆ। ਪੂਰੇ ਸਿਆਲ 'ਚ ਮੈਨੂੰ ਜਦੋਂ ਦਾ ਮੈਂ ਇਹ ਕੈਪਸੂਲ ਲੈਣੇ ਬੰਦ ਕੀਤੇ ਉਸ ਤੋਂ ਬਾਅਦ ਮੈਨੂੰ ਰੇਸ਼ੇ ਦੀ ਪ੍ਰੋਬਲਮ ਵੀ ਨਹੀਂ ਆਈ। ਠੀਕ ਹੈ। ਮਤਲਬ ਕਿ ਜ਼ੁਕਾਮ, ਜਿਹੜਾ ਸਰਦੀ ਵਾਲਾ ਜ਼ੁਕਾਮ ਸਰਦੀ ਆਪਾਂ ਨੂੰ ਵੈਸੇ ਸਰਦੀ 'ਚ ਜ਼ੁਕਾਮ ਲੱਗਦਾ ਤਾਂ ਉਹ ਤੁਹਾਨੂੰ ਹੋਇਆ ਨਹੀਂ? ਹਾਂਜੀ, ਜਦੋਂ ਦੀ ਇਹ ਛੱਡੀ ਆ ਉਸ ਤੋਂ ਬਾਅਦ ਬਿਲਕੁਲ ਬੰਦ ਹੈ। ਠੀਕ ਹੈ। ਤਾਂ ਮੈਂ ਹੋਰਨਾਂ ਵੀਰਾਂ ਨੂੰ ਵੀ ਇਹੀ ਕਹਾਂਗਾ ਵੀ ਇਹ ਬਹੁਤ ਵਧੀਆ ਪ੍ਰੋਡਕਟ ਆਪਣੇ ਇਮਿਊਨ ਸਿਸਟਮ 'ਤੇ ਵਰਕ ਕਰਦਾ, ਸਾਰੇ ਇਸ ਦਾ ਰਿਜ਼ਲਟ ਜ਼ਰੂਰ ਲੈਣ। ਠੀਕ ਹੈ ਜੀ, ਧੰਨਵਾਦ।